ਖਰੀਦ ਲਿਆ ਆਪਾਂ ਥੋੜੇ ਬੋਦੇ ਆ ਦੇਖੋ ਭਾਈ ਨੇ ਆਪਣਾ ਕੋਰ ਗੁੱਡਾ ਬੋਕ ਲਾ ਲਿਆ ਬਿਨਾਂ ਕੋਈ ਪੇਚਾ ਲਾਏ ਚੱਲ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੈਲਕਮ ਬੈਕ ਟੂ ਮਾਈ ਯੂਟਿਊਬ ਚੈਨਲ ਅਤੇ ਤੁਹਾਡਾ ਸਾਰਾ ਸਵਾਗਤ ਆ ਅਤੇ ਅੱਜ ਆਪਾਂ ਆਏ ਹਾਂ ਵੱਲੇ ਦੇ ਮੇਲੇ ਜੋ ਕਿ ਬਹੁਤ ਮਸ਼ਹੂਰ ਮੇਲਾ ਹੈਗਾ ਅੰਮ੍ਰਿਤਸਰ ਦਾ ਪੂਰੇ ਪੰਜਾਬ ਦਾ ਹੀ ਬਹੁਤ ਮਸ਼ਹੂਰ ਮੇਲਾ ਜਿਹਨੂੰ ਕੋਠੇ ਸਾਹਿਬ ਦਾ ਮੇਲਾ ਵੀ ਕਿਹਾ ਜਾਂਦਾ ਆਪਾਂ ਪਿਛਲੇ ਸਾਲ ਵੀ ਆਏ ਸੀ ਅਤੇ ਐਰਕੀ ਵੀ ਆਏ ਹਾਂ ਅਤੇ ਐਰਕੀ ਤੁਹਾਨੂੰ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਪਹਿਲਾਂ ਮੇਲੇ ਦੇ ਅੰਦਰ ਅਤੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਦੇ ਕੋਠਾ ਸਾਹਿਬ ਦੇ ਔਰ ਦਰਸ਼ਨ ਕਰਨ ਤੋਂ ਬਾਅਦ ਆਪਾਂ ਪਤੰਗਬਾਜ਼ੀ ਵੀ ਕਰਾਂਗੇ ਅਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਪਤੰਗਬਾਜ਼ੀ ਬਹੁਤ ਵਧੀਆ ਹੁੰਦੀ ਹੈ ਜਿਹੜੇ ਤੁਸੀਂ ਵੇਖੇ ਆ ਸ਼ੋਰਟ ਪਹਿਲਾਂ ਔਰ ਇਹ ਤੁਹਾਨੂੰ ਪਤਾ ਲੱਗ ਹੀ ਆਊਗਾ ਉਸੇ ਤਾਂ ਚੱਲਦੇ ਹਾਂ ਮੇਲੇ ਵੱਲ ਐਂਟਰ ਕਰ ਚੁੱਕੇ ਆਏ ਹਾਂ ਬੱਲੇ ਤੁਸੀਂ ਦੇਖ ਸਕਦੇ ਹੋ ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ ਬੱਲੇ ਵਿੱਚ ਮੇਲੇ 'ਚ ਬਹੁਤ ਹੀ ਜ਼ਿਆਦਾ ਲੋਕ ਆਏ ਆ ਅਤੇ ਜੀ ਤੁਹਾਨੂੰ ਦੇਖਦੇ ਵੀ ਸੰਗਤ ਬਹੁਤ ਆਈ ਤੁਹਾਨੂੰ ਬਣਾਉਣਾ ਭੁੱਲ ਹੀ ਗਿਆ ਮੇਰੇ ਨਾਲ ਕੌਣ ਆ ਮਨਜੋਤ ਸਿੰਘ ਅਤੇ ਕਰਨ ਆਪਾਂ ਤਿੰਨੋਂ ਆਏ ਅੱਜ ਹੁਣ ਪਹਿਲਾਂ ਚੱਲਾਂਗੇ ਗੁਰਦੁਆਰੇ ਦਰਸ਼ਨ ਕਰਨ ਫਿਰ ਮੇਲਾ ਘੁੰਮਾਂਗੇ ਅਤੇ ਫਿਰ ਉਡਾਵਾਂਗੇ ਗੁੱਡੀਆਂ ਪਤੰਗਾਂ ਕਿੱਦਾਂ ਲੱਗ ਰਿਹਾ ਅਤੇ ਤੁਸੀਂ ਦੇਖ ਸਕਦੇ ਜੇ ਮੇਰੇ ਪਿੱਛੇ ਕਿੰਨੀਆਂ ਵੱਖਰੀਆਂ ਵੱਖਰੀ ਆਈਟਮਾਂ ਮਿਲਦੀਆਂ ਮੈਂ ਮੇਲੇ ਵਿੱਚ ਆਹ ਵੇਖੋ ਭਾਂਡੇ ਤੋਂ ਲੈ ਕੇ ਕਾਂਡੇ ਤੋਂ ਲੈ ਕੇ ਹਰ ਚੀਜ਼ ਮਿਲੂਗੀ ਖਿਡੌਣੇ ਅਤੇ ਕਾਫੀ ਵਧੀਆ ਮੋਲ ਚਾਲ ਹੈਗਾ ਜਿੱਥੇ ਚਾਰ ਐਤਵਾਰ ਲੱਗਦਾ ਮੇਲਾ ਅਤੇ ਫਰਵਰੀ ਦੇ ਵਿੱਚ ਵਿਚਕਾਰ ਸ਼ੁਰੂ ਹੋ ਜਾਂਦਾ ਅਤੇ ਹੁਣ ਮਾਰਚ ਦੇ ਵਿਚਕਾਰ ਖਤਮ ਹੁੰਦਾ ਚਾਰ ਹਫ਼ਤੇ ਚਾਰ ਐਤਵਾਰ ਮਤਲਬ ਉਹ ਜੀ ਆਪਾਂ ਫਾਈਨਲੀ ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਦੇ ਕੋਠਾ ਸਾਹਿਬ ਦੇ ਅਤੇ ਫਟਾਫਟ ਤੁਹਾਨੂੰ ਮੇਰਾ ਇਤਿਹਾਸ ਦੱਸਦਾ ਮੈਂ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸਨ ਜਦੋਂ ਉਹਨਾਂ ਨੂੰ ਮੰਤਾਂ ਨੇ ਹਰਿਮੰਦਰ ਸਾਹਿਬ ਐਂਟੀ ਦੀ ਧੀ ਦਿੱਤੇ ਆਏ ਅਤੇ ਇੱਥੇ ਬਾਹਰ ਹੈਗਾ ਕਿ ਹਰ ਸਾਲ ਮੇਲਾ ਲੱਗਦਾ ਅਤੇ ਸੰਗਤ ਆਉਂਦੀ ਅੰਮ੍ਰਿਤਸਰ ਦੀ ਖਾਸ ਕਰ ਅਤੇ ਆਪਾਂ ਜੀ ਸਾਡੇ ਨਾਲ ਆਏ ਨੇ ਪਹਿਲੀ ਵਾਰੀ ਵੀਡੀਓ 'ਚ ਕਿੱਦਾਂ ਲੱਗ ਰਿਹਾ ਇੱਥੇ ਆ ਗਏ ਅਤੇ ਆਹ ਮੇਲਾ ਹੁਣ ਆਪਾਂ ਬਾਹਰ ਚੱਲਾਂਗੇ ਮੇਲੇ 'ਚ ਅਤੇ ਪਤੰਗਬਾਜ਼ੀ ਕਰਾਂਗੇ ਫਿਰ ਅਤੇ ਥੋੜ੍ਹੇ ਬਹੁਤ ਝੂੜੇ ਵੀ ਲਾਵਾਂਗੇ ਦਿਖਾਵਾਂਗੇ ਅਤੇ ਜੀ ਆਪਾਂ ਹੁਣ ਆ ਗਏ ਹਾਂ ਬਾਹਰ ਮੇਲੇ 'ਤੇ ਅਤੇ ਹੁਣ ਮੇਲਾ ਵਿਖਾਉਂਦੇ ਤੁਹਾਨੂੰ ਉਸ ਤੋਂ ਬਾਅਦ ਪਤੰਗਬਾਜ਼ੀ ਅਤੇ ਕਾਫੀ ਅੱਜ ਸੰਗਤ ਆਈ ਹੋਈ ਹੈ ਪਹੁੰਚੀ ਹੋਈ ਹੈ ਮੇਲੇ 'ਤੇ ਅਤੇ ਖਾਸ ਕਰ ਕਾਫੀ ਲੋਕ ਆਏ ਨੇ ਅਤੇ ਗੁਰਦੁਆਰੇ ਪਿੱਛੇ ਦਰਸ਼ਨ ਪਹਿਲਾਂ ਕਰਿਆ ਕਰੋ ਅਤੇ ਬਾਅਦ ਵਿੱਚ ਘੁੰਮਿਆ ਫਿਰਿਆ ਕਰੋ ਜੋ ਵੀ ਕਰਨਾ ਇੰਜੋਏ ਕਰਨਾ ਬਾਅਦ 'ਚ ਕਰੋ
ਪਹਿਲਾਂ ਕਿਉਂਕਿ ਜੀ ਅਸੀਂ ਗੁਰੂ ਦੇ ਘਰ ਆਉਂਦੇ ਹਾਂ ਆਪਾਂ, ਇਸ ਲਈ ਪਹਿਲਾਂ ਹਮੇਸ਼ਾ ਜਾ ਕੇ ਗੁਰਦੁਆਰੇ ਮੱਥਾ ਟੇਕਣਾ, ਫਿਰ ਜੋ ਮਰਜ਼ੀ ਕਰੋ। ਠੀਕ ਹੈ ਜੀ, ਹੁਣ ਆਪਾਂ ਵੀ ਚੱਲੇ ਹਾਂ ਬਾਹਰ ਇੰਜੋਏ ਕਰਨ। ਸਾਨੂੰ ਵੇਖੋ ਕੌਣ ਮਿਲਿਆ ਮੇਲੇ ਦੇ, ਸਾਡਾ ਪਿਆਰਾ ਹਰਮਨ ਪਿਆਰਾ ਸਾਹਿਬ। ਹੋਰ ਕਿੱਦਾਂ ਲੱਗ ਰਿਹਾ ਆਗੇ? ਹਾਂ ਵੇਖੋ ਜੀ, ਸੱਪ ਵੀ ਗਏ ਇੱਥੇ। ਤੁਸੀਂ ਦੇਖ ਸਕਦੇ ਜੇ ਕਾਫੀ ਇੱਥੇ ਝੂਟੇ ਵਗੈਰਾ ਵੀ ਲੱਗੇ ਹੋਏ ਨੇ, ਪਰ ਆਪਾਂ ਨਹੀਂ ਲੈ ਰਹੇ ਕਿਉਂਕਿ ਸਾਡੇ ਕੋਲ ਥੋੜੀ ਟਾਈਮ ਦੀ ਕਮੀ ਗਈ ਆ, ਹਨੇਰਾ ਹੋ ਜਾਣਾ। ਆਪਾਂ ਪਤੰਗਬਾਜ਼ੀ ਵੀ ਕਰਨੀ ਆ ਜੋ ਤੁਹਾਨੂੰ ਅਸੀਂ ਪ੍ਰੋਮਿਸ ਕੀਤਾ ਸੀ। ਆਹ ਵੇਖੋ ਝੂਟੇ ਪਿੱਛੇ ਲੱਗੇ, ਉੱਥੇ ਤਾਂ ਬਾਹਰ ਚੱਲਦੇ ਹਾਂ, ਭੇਡਾਂ ਵਾਂਗੇ ਗੁੱਡੀਆਂ ਪਤੰਗਾਂ। ਆਹ ਭਾਅ ਜੀ ਬਹੁਤ ਐਕਸਾਈਟਿਡ ਆ ਗੁੱਡੀ ਉਡਾਉਣ ਲਈ, ਉਹ ਸਭ ਤੋਂ ਜ਼ਿਆਦਾ ਹੈਗਾ। ਵੇਖੋ ਆਹ ਵੇਖੋ ਪਹਿਲਾਂ ਹੀ ਦੇਖਣ, ਵੱਖਰੀਆਂ ਵੱਖਰੀਆਂ ਆਈਟਮਾਂ ਵੀ ਮਿਲਣਗੀਆਂ ਉੱਥੇ, ਲਾਲ ਲਾਲ ਜਲੇਬੀਆਂ, ਪਕੌੜੇ, ਇਹਨੂੰ ਬਹੁਤ ਪਸੰਦ ਆ ਲਾਲ ਜਲੇਬੀਆਂ। ਆਹ ਜਲੇਬੀਆਂ ਇੰਨੀਆਂ ਕਿੰਨੀਆਂ ਖਾਂਦਾ ਪਤਾ ਨਾ ਤੁਹਾਨੂੰ, ਜਲੇਬੀਆਂ ਦੇਖਦੇ ਨਹੀਂ ਛੱਡਦਾ। ਇਹ ਹੁਣ ਅੱਧਾ ਕਿਲੋ ਖਾ ਚੁੱਕਾ ਵਾ, ਉਹ ਵੇਖੋ ਸੁਣ ਜਿਹਾ ਆਇਆ ਖਾ ਕੇ। ਹੁਣ ਥੋੜੀ ਐਨਰਜੀ ਲੈ ਲਈਏ ਪਤੰਗਬਾਜ਼ੀ ਕਰਨ ਤੋਂ ਪਹਿਲਾਂ, ਰੋਹ ਪੀ ਲਈਏ। ਤੇ ਆਹ ਤੁਸੀਂ ਦੇਖ ਸਕਦੇ ਜੇ ਕਿੰਨੀਆਂ ਗੁੱਡੀਆਂ ਉੱਡਦੀਆਂ ਪਈਆਂ ਇੱਥੇ ਗਰਾਊਂਡ ਵਿੱਚ, ਖੇਤਾਂ ਵਿੱਚ ਮਤਲਬ ਕਿ। ਤੇ ਅੱਜ ਪਿੱਛੇ ਵੇਖੋ ਆਹ ਪੂਰੇ ਖੇਤਾਂ ਵਿੱਚ ਨਾ ਗੁੱਡੀਆਂ ਉੱਡਦੀਆਂ ਪਈਆਂ, ਅਤੇ ਹੁਣ ਆਪਾਂ ਵੀ ਉਡਾਉਂਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ। ਅਤੇ ਆਹ ਬਾਈ ਆਪਣਾ ਕਿੰਨੀਆਂ ਬੋ ਕਰਾਉਂਦਾ ਅੱਜ ਤੁਹਾਨੂੰ ਗੁੱਡੀਆਂ ਢਾਹ ਮਿਲਦੇ ਆ। ਜੀ ਹੁਣ ਅਸੀਂ ਸਿੱਧਾ ਹੀ ਗੱਡੀ ਵਾੜਦੇ ਹਾਂ ਆਪਣੀ ਖੇਤਾਂ ਦੇ ਵਿੱਚ, ਤੇ ਫੇਰ ਡਾਵਾਂਗੇ ਗੁੱਡੀਆਂ ਤੇ ਉੱਧਰ ਚੱਲਦੇ ਹਾਂ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਜੇ ਖੇਤਾਂ ਦੇ ਵਿੱਚ ਲੋਕੀ ਲੱਗੇ ਹੋਏ ਨੇ ਗੁੱਡੀਆਂ ਉਡਾਉਣ, ਪਤੰਗਾਂ ਉਡਾਉਣ। ਆ ਵੇਖੋ ਸੋ ਜੀ ਫਾਈਨਲੀ, ਆਹ ਵੇਖੋ ਖੇਤਾਂ ਦੇ ਵਿੱਚ ਸਾਰੇ ਜਣੇ ਪਤੰਗਬਾਜ਼ੀ ਕਰਦੇ ਪਏ, ਅਤੇ ਆਪਾਂ ਵੀ ਆ ਗਏ ਹਾਂ, ਅਤੇ ਹੁਣ ਦੋ ਸ਼ਿਕਾਰੀ ਆਪਣੇ ਪਤੰਗ ਉਡਾਉਣ ਵਾਲੇ ਆਏ ਹੋਏ ਆ, ਉਹਨਾਂ ਉਡਾਵਾਂਗੇ ਅਤੇ ਮੈਂ ਵੀਡੀਓ ਬਣਾਊਂਗਾ ਥੋੜ੍ਹੀ ਬਹੁਤੀ, ਮੈਂ ਵੀ ਉਡਾਊਂਗਾ ਅਤੇ ਇੱਦਾਂ ਵਜਾਵਾਂਗੇ ਜੋ ਬੋ ਕਰਾਂਗੇ। ਸਾਰੇ ਖੇਤਾਂ ਵਿੱਚ ਲੱਗੇ ਲੋਕੀ ਦੂਰ ਦੂਰ ਤੱਕ। ਵੇਖੋ ਵੇਖੋ ਆਹ ਖਿੱਚਾ ਵੱਜ ਰਿਹਾ, ਅਤੇ ਆਹ ਵੇਖੋ ਜੀ ਇੱਥੇ ਗੁੱਡੀਆਂ ਵੇਚ ਰਿਹਾ ਉਹ ਛੋਟਾ ਸਰਦਾਰ, ਘੇ ਖਰੀਦ ਰਿਹਾ ਜੀ, ਦੇ ਆਉਂਦੇ ਗੁੱਡੀਆਂ ਵੇਚਣ ਦੇ। ਕਿਵੇਂ ਲਾਈ ਭਾਈ ਫਿਰ ਕਿਹੜੀ ਆ ਪਤੰਗ? 30 ਰੁਪਏ ਲਾਈ ਆ ਯਾਰ, ਪਿੱਛੇ 30 ਦੇ ਦਿੰਦੇ ਇੱਕ ਪਤੰਗ। ਆਹ ਵੇਖੋ ਜੀ ਪੂਰਾ ਸਮਾਨ ਭਰਿਆ ਆ ਪਤੰਗਾਂ ਨਾ ਗੁੱਡੀਆਂ ਨਾ, ਆਹ ਸਾਰੇ ਡਾਊਨ ਦੇ ਨੇ ਲੋਕੀ ਪਤੰਗਾਂ ਦੇ ਗੁੱਡੇ ਖਰੀਦ ਲਏ ਆਪਾਂ ਥੋੜ੍ਹੇ ਬਹੁਤੇ। ਆਹ ਵੇਖੋ ਅਤੇ ਹੁਣ ਡਾਉਂਦੇ ਹਾਂ ਜੀ, ਆਪਾਂ ਹੁਣ ਲੋਕੇਸ਼ਨ ਕਰ ਲਈ ਆ ਡਿਸਾਈਡ ਕਿੱਥੋਂ ਆਪਾਂ ਡਾਵਾਂਗੇ, ਅਤੇ ਇੱਥੇ ਵੇਖੋ ਸਾਰੇ ਜਿਹੜਾ ਡਾਉਂਦੇ ਨੇ ਗੁੱਡੀਆਂ, ਪਿੱਛੇ ਵੀ ਇੱਧਰ ਵੀ ਸਾਰੇ ਜਿਹੜਾ ਡਾਉਂਦੇ ਨੇ। ਤੁਹਾਨੂੰ ਦਿਖਾਉਂਦਾ ਕਿੰਨੀ ਦੂਰ ਤੱਕ ਦਿਖਾਉਂਦੇ ਪਏ ਨੇ ਗੁੱਡੀਆਂ ਲੋਕੀ, ਦਿਖਾਉਂਦਾ ਤੁਹਾਨੂੰ ਕਿੰਨੇ ਲੋਕੀ ਢਾਉਂਦੇ ਨੇ ਦੂਰ ਦੂਰ ਤੱਕ।
ਪੂਰਾ ਆਸਮਾਨ ਭਰਿਆ। ਸੋ ਜੀ ਆਪਣੀ ਪਹਿਲੀ ਉੱਡ ਗਈ ਆ ਪਤੰਗ, ਚਾਲੂ ਕਰਤਾ ਆਪਾਂ, ਵੇਖੋ ਚੱਲ ਚੱਲ। ਲੈ ਪਹਿਲਾ ਇੱਧਰ ਹੋ ਗਿਆ ਸਟਾਰਟ ਕੰਮ, ਇਸ ਵਾਰ ਵਾਰੀ ਵਾਰੀ ਸਿਰ ਡਾਵਾਂਗੇ ਕਿਉਂਕਿ ਆਪਣੇ ਕੋਲ ਥੋੜ੍ਹੀ ਡੋਰ ਦੀ ਕਮੀ ਹੈਗੀ ਹੈ। ਉੱਧਰ ਵੇਖੋ ਚੱਲ ਚੱਲ ਚੱਲ, ਉਹ ਵੇਖੋ ਜੀ ਆਪਣੀ ਪਤੰਗ ਬੋ ਵੀ ਹੋ ਗਈ, ਵੇਖੋ ਫੜ ਵੀ ਲਈ ਕਿਸੇ ਨੇ ਆਹ ਕਤੂਤਾਂ ਨਾਲ। 50 ਮਿੰਟ ਜੀ, 50 ਮਿੰਟਾਂ ਦੇ ਅੰਦਰ ਅੰਦਰ ਆਪਣੀ ਪਤੰਗ ਇੱਕ ਬੋ ਹੋ ਚੁੱਕੀ ਹੈ, ਆਹ ਇਹਦੇ ਜਿੰਨੇ ਕਰਾਈ ਹੈ ਬੋ ਤੇ ਹੁਣ ਇਹਦੀ ਵਾੜੀ ਆ। ਹੁਣ ਵੇਖਦੇ ਕਿੰਨੇ ਕਾ ਐਕਸਪਰਟ ਹੈਗਾ ਉਹ ਭਾਈ, ਇਹ ਤਲਾਹ ਹੀ ਗਲਤ ਪਾਈ ਇਹਨੇ, ਤਲਾਹ ਬੜੀ ਬਕਵਾਸ ਪਾਈ ਇਹਨੇ ਭਾਈ ਤੂੰ ਭਰਾਵਾ। ਉਹਦੇ ਪੈਸੇ ਮਸਈਆਂ ਕਰਦੇ ਪਏ ਆ, ਕਈ ਬੋ ਹੋਈ ਇਹਨਾਂ ਦੀ ਪੜਾ ਲੱਗਿਆ ਗੁੱਡਾ, ਆਹ ਜੇ ਆਪਣਾ ਗੁੱਡਾ ਗੁੱਡਾ ਦੇ ਬੱਚਿਆਂ ਦੀ ਖੇਡ ਆ, ਦੋ ਗੁੱਡੇ ਵੜ ਚੁੱਕੇ ਹਾਂ ਆਪਾਂ, ਹੁਣ ਵੇਖਦੇ ਕਿੰਨੇ ਕੁ ਦੇਰ ਤੱਕ ਉੱਡਦਾ ਰਹਿੰਦਾ ਆਪਣਾ। ਪਿੱਛੇ ਲੱਗਾ ਹੋਇਆ ਤਾਂ ਛਿੜਕਿਆਂ ਮਾਰ ਦਿੰਦੇ ਆ, ਉਹ ਵੜਦਾ ਜੇ 2020 ਆਪਣਾ ਦੂਜਾ ਗੁੱਡਾ ਵੀ ਬੋ ਆਪਣਾ ਨਿਕਲ ਆਇਆ। ਦੋ ਗੁੱਡੀਆਂ ਵੱਡੇ ਆ ਤੇ ਇੱਕ ਦੋ ਵੱਡੇ ਆ, ਐਵੇਂ ਮਾਰਦਾ 5 ਵੱਡੇ ਭੁਲੇਖੜਾ ਵੱਡੇ ਕੇ ਵਧੀ ਕਿੱਦਾਂ ਰਹੋ। ਪਹਿਲੀ ਵਾਰੀ ਵੇਖਿਆ ਮੈਂ ਆਪ ਗੁੱਡੇ ਵੜ ਕੇ ਮੱਛਰ ਦਾ, ਦੋ ਨਿੱਕੇ ਨਿੱਕੇ ਨਿਆਣੇ ਡਾਉਂਦੇ ਸੀ ਉਹਨਾਂ ਦੇ ਵੱਡੇ ਨੇ। ਜ਼ੋਰ ਲਾਉਣਾ ਪੇ ਚੱਲਾ ਕੇ ਤੇਰੇ ਮਨਜੋਤ ਪਾਣੂ ਡੋਰ ਮਾਰੋ ਡੋਰ ਮਾਰੋ ਲੱਗਿਆ ਵਿੱਚ ਡੋਰ ਮਾਰੋ ਸੋ ਜੀ ਆਪਣਾ ਗੁੱਡਾ ਵੀ ਬੋ ਹੋ ਚੁੱਕਾ ਹੈ, 3 ਗੁੱਡੇ ਬੋ ਆ, ਇੱਕ ਪਤੰਗ, ਦੋ ਗੁੱਡੇ ਤੇ ਇੱਕ ਪਤੰਗ। ਅਤੇ ਜੀ ਤੀਜਾ ਗੁੱਡਾ ਵੀ ਆਪਣਾ ਉੱਡ ਚੁੱਕਾ ਹੈ, ਅਤੇ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਇੱਥੇ ਹਰ ਸਾਲ ਫਰਵਰੀ ਦੇ ਵਿਚਕਾਰ ਤੋਂ ਲੈ ਕੇ ਮਾਰਚ ਦੇ ਵਿਚਕਾਰ ਤੱਕ ਮੇਲਾ ਲੱਗਦਾ ਹੈ ਬੱਲੇ ਸਾਹਿਬ ਦਾ, ਜਿਹੜਾ ਪਿੱਛੇ ਤੁਹਾਨੂੰ ਦਿਖਾਇਆ ਉਹ ਲੱਗਾ ਹੈ ਬੱਲੇ ਸਾਹਿਬ ਦਾ ਭਰਾ, ਕੋਠੇ ਦਾ ਮੇਲਾ ਪਤੰਤਰ ਜਦੋਂ ਚਾਲੂ ਹੁੰਦੀ ਹੈ, ਅਤੇ 4 ਹਫ਼ਤੇ 4 ਮਤਲਬ ਐਤਵਾਰ ਇੱਥੇ ਮੇਲਾ ਲੱਗੂਗਾ, ਅਤੇ ਇੱਥੇ ਗਰਾਊਂਡ ਵਿੱਚ ਪਤੰਗਬਾਜ਼ੀ ਦੇ ਕੰਪੀਟੀਸ਼ਨ ਹੁੰਦੇ ਆ, ਅਤੇ ਬਹੁਤ ਲੋਕ ਡਾਉਣ ਆਉਂਦੇ ਅਤੇ ਆਪਾਂ ਵੀ ਆਏ ਹਾਂ ਇਸ ਕਰਕੇ, ਅਤੇ ਆਪਣਾ ਪੇਚਾ ਲੱਗ ਕਢਾਉਂਦੇ ਆ ਉਸਤਾਦ। ਤੀਜਾ ਗੁੱਡਾ ਤੁਹਾਨੂੰ ਵੇਖਦੇ ਕੀ ਹੁੰਦਾ, ਉਸਤਾਦ ਜੀ ਕਹਿੰਦੇ ਆਪਾਂ ਗੁੱਡੇ ਡਾਢਾ ਗਏ, ਕਹਿੰਦਾ ਮੈਂ ਡੋਲੇ ਬਣਾਏ ਆ ਵੇਖੋ, ਕਹਿੰਦਾ ਡੋਲੇ 5-7 ਆ, ਤੇ ਉਹ ਜਲਸੀ ਕਰ ਰਿਹਾ ਪਿੱਛੇ ਭਾਈ ਨੇ ਆਪਣਾ ਕੋਰ ਗੁੱਡਾ ਬੋ ਕਰਾ ਲਿਆ ਬਿਨਾਂ ਕੋਈ ਪੇਚਾ ਲਾਏ, ਉਹ ਜਾ ਰਿਹਾ ਏ
ਉਹਨਾਂ ਪਥਾਂ ਘੜਾਊਗਾ ਕਹਿੰਦੇ ਇਹਨਾਂ ਦੇ ਵੱਡੇ ਆ ਭਾਈ ਪੈਰ ਡੋ ਛੱਡੋ ਯਾਰ ਤੁਹਾਡੇ ਪੈਰ ਚੜਦੀ ਪਈ ਏ ਮਨਜੋਤ ਸਿੰਘ ਗਿੱਲ ਜੀ ਚੜਾਉਣ ਦੇ ਹੁਣ ਦੂਜੀ ਪਟੰਗ ਗਿੱਲ ਵਾਏ ਗਿੱਲ ਜੋ ਕਿ ਪੂਰਾ ਹੈਗਾ ਅੱਜ ਚਿੱਲ ਚਿੱਲ ਗਿੱਲ ਹੱਥੋਂ ਟੁੱਟ ਗਈ ਹੱਥੋਂ ਟੁੱਟ ਗਈ ਲਿਆ ਕੇ ਦਿੱਤੀਆਂ ਹਾਲੇ ਫਿਰ ਵੀ ਇਹ ਬੱਚਾ ਕੋ ਜਾ ਕੇ ਲੁੱਟ ਲੁੱਟ ਕੇ ਖੋ ਖੋ ਕੇ ਆ ਚੰਗੀ ਕਰਤੂਤ ਤੇਰੀ ਗਿਓ ਲੁੱਟ ਕੇ ਲਿਆ ਆਂਦਿਆ ਹੱਥੋਂ ਟੋੜ ਲਈ ਨੇ ਪਤੰਗ ਐਕਚੁਅਲੀ ਆ ਵੇਖੋ ਜੀ ਲੁੱਟ ਕੇ ਲਿਆ ਹੁਣ ਸਾਡੀ ਵਾਰੀ ਹੋ ਗਈ ਨਾ ਆਹੋ ਇਹਦੀ ਤੇ ਵਾਰੀ ਹੋ ਗਈ ਵਾਰੀ ਹੋ ਗਈ ਕੰਪਲੀਟ ਭਰਾ ਤੇਰੀ ਚੱਲ ਆਇਆ ਇਹਨੂੰ ਕੋਈ ਵਾਰੀ ਨਹੀਂ ਘੁੰਮਣ ਦੇ ਹੀ ਨਹੀਂ ਪਤੰਗ ਤੇ ਜਾਣ ਨਹੀਂ ਗਈ ਵਾ ਉਧਰ ਵੀ ਨਹੀਂ ਭਰਾਵਾ ਤੇਜ਼ੀ ਲਿਆ ਤੇਜ਼ੀ ਯਾਰ ਤੂੰ ਹੀ ਬੁੱਢੀ ਲੰਗੇ ਰਹਾ ਨਾ ਚੋਣਾ ਛੁੜੀ ਆ ਕਰੋ ਅਜੇ ਆ ਗਈ ਪਤਾ ਲੱਗਿਆ ਨਹੀਂ ਜਾ ਗੁੱਡਾ ਲਾ ਲਾ ਉਹ ਤੇ ਲੱਗੀ ਹੋਈ ਉਹ ਬਾਜ ਰਹੀ ਗਈ ਉਹ ਵੇਖੋ ਜੀ ਆਪਣੀ ਨੀਲੀ ਪਤੰਗ ਆ ਵਾਲੀ ਉਹ ਲਾਲ ਲੈ ਵਿੱਚ ਲਾਵਾਂਗੇ ਵਿੱਚੇ ਬਹਿ ਗਿਆ ਆ ਵਾ ਪਤੰਗ ਨਾ ਪਤੰਗ ਦਾ ਵੇਖੋ ਤੁਸੀਂ ਪੂਰਾ ਇੰਜੋਏ ਹੁੰਦਾ ਤੇ ਲੋਕੀ ਲੁੱਟ ਲੁੱਟ ਕੇ ਵੀ ਜਾਂਦੇ ਆ ਤੇ ਇਹਦੇ ਵਾਂਗੂ ਅੱਧਾ ਅੱਧਾ ਘੰਟਾ ਵਢਾਉਂਦੇ ਆ ਲੋ ਜੀ ਚਲੋ ਜੀ ਘੰਟੇ ਬਾਅਦ ਵੀ ਵਢਾਈ ਏ ਬਿਨਾ ਵੱਡੇ ਇੱਕ ਵਢਾਈ ਜਾਂਦੇ ਵੱਡੀ ਕੋਈ ਨੀ ਅੱਧੇ ਘੰਟੇ ਬਾਅਦ ਵਧਾਣੀ ਦੀ ਲਾਸਟ ਪਤੰਗ ਵੀ ਆਪਾਂ ਡਾਉਣ ਦੀ ਕੋਸ਼ਿਸ਼ ਕਰਦੇ ਪਏ ਆ ਆਪਣੀ ਅਖੀਰਲਾ ਗੁੱਡਾ ਮੇਰਾ ਮੇਰੀ ਵਾੜੀ ਦਾ ਮੈਂ 10 ਵੜ ਚੁੱਕਾ ਵਾ ਤੇ ਵੇਹਦੇ 4-5 ਹੋਰ ਵੜ ਸਕਦੇ ਆ ਤੇ 10 ਵੜਦੇ ਆ ਸੁਪਨੇ ਚ ਇੱਕ ਤੇ ਵੱਡੀ ਸੀ ਇੱਕ ਵੱਡੀ ਸੀ ਮੈਂ ਆ ਗਿਆ ਹੁਣ ਇੱਕ ਤੇ ਮੇਰਾ ਵੀ ਗੁੱਡਾ ਦੂਜਾ ਬੋ ਹੋ ਗਿਆ ਤੇ ਹੁਣ ਆਪਣੀ ਅਖੀਰਲੀ ਪਤੰਗ ਰਹਿ ਗਈ ਆ ਓੜਦੀ ਵੀ ਚੱਲ ਚੱਲ ਓਏ ਸਿੱਧੀ ਦਾੜੀ ਕਰ ਛੱਡ ਦੇ ਤਾਰਾਂ ਆਈਆਂ ਉੱਪਰ ਇੱਧਰ ਰਹਿਣ ਦੇ ਚੱਕ ਲੈ ਚਲੋ ਜੀ ਉਹ ਛੱਡ ਯਾਰ ਟੋਕਰਾ ਵੇਖੋ ਜੀ ਆਪਣੀ ਪਤੰਗ ਫੇਰ ਗਈ ਜੇ ਉਹ ਲੁੱਟਣ ਗਿਆ ਜੇ ਆਪਣਾ ਆਪਣੀ ਪਤੰਗ ਆਪੇ ਲੁੱਟਦੇ ਪਏ ਆਪਾਂ ਵੇਖੋ ਇੰਨੇ ਮਾੜੇ ਦਿਨ ਆ ਗਏ ਆਪਣੀ ਪਤੰਗ ਆਪੇ ਲੁੱਟਣੀ ਪੈ ਜਾਂਦੀ ਹੈ ਉਹ ਬੰਦਾ ਗਿਆ ਆ ਜੀ ਇੰਨੀ ਲਾਗੋ ਦੀ ਪਤੰਗ ਬੋਗ ਲਾ ਕੇ ਕਿੱਦਾਂ ਦੀ ਫੀਲਿੰਗ ਆਉਂਦੀ ਹੈ ਦੇਖੋ ਜੀ ਇਹ ਵੀ ਬਹੁਤ ਵੱਖਰੀ ਫੀਲਿੰਗ ਆ ਆ ਇੱਕ ਆਰਟ ਹੈਗਾ ਟ੍ਰਾਈ ਜ਼ਰੂਰ ਕਰਿਓ ਤੁਸੀਂ ਇੰਨੀ ਲਾਗੋ ਦੀ ਬੋਗ ਲਾਉਣ ਦਾ ਆਰਟ ਹੈਗਾ ਇੱਕ ਹੁਣ ਆਪਣਾ ਸੈਕਿੰਡ ਲਾਸਟ ਗੁੱਡਾ ਉੱਡਦਾ ਪਿਆ ਆਪਣੀ ਪਤੰਗ ਵਾਪਸੀ ਆ ਗਈ ਆ ਤੁਸੀਂ ਵੇਖ ਸਕਦੇ ਜੀ ਆਪਣੀ ਪਤੰਗ ਇੱਕ ਤੇ ਜੋਰ ਤੇ ਲਾਇਆ ਮੁੰਡਾ ਇੱਕ ਤੇ ਜੋਰ ਤੇ ਵਾਪਸ ਲੈ ਗਿਆ ਮੁੰਡਾ ਤੰਗ ਆ ਗਈ ਵਾਪਸ ਅੱਛਾ ਯਾਰ ਹੀ ਭਾਈ ਦਾ ਰੰਟ ਨਿਕਲਿਆ ਯਾਰ ਉਹ ਤੇ
ਚਲੋ ਵਧੀਆ ਯਾਰੀ ਨਿਭਾਈ ਉਹਨੇ ਪੂਰੀ ਹੁਣ ਹਟ ਆ ਰਿਹਾ ਮਨਜੋਤ ਸਿੰਘ ਗਿੱਲ ਵੇਖੋ ਮਨਜੋਤ ਸਿੰਘ ਗਿੱਲ ਅੱਜ ਪੂਰੇ ਕਿੱਲ ਕੱਢ ਰਿਹਾ ਪਤੰਗਬਾਜ਼ੀ ਵਿੱਚ ਚਲੋ ਜੀ ਹੋ ਗਈ ਜੇ ਬੋ ਸ਼ੇਰ ਨੇ ਇੱਕ ਹੋਰ ਗੁੱਡਾ ਬੋ ਕਰਾ ਲਿਆ ਬਹੁਤ ਜ਼ਿਆਦਾ ਵਧਾ ਕੇ ਸਾਡਾ ਚੇਅਰ ਨੌਜਵਾਨ ਨੌਜਵਾਨ ਚਲੋ ਅਗਲੇ ਨੇ ਵੱਡੇ ਜ਼ਿਆਦਾ ਪਰ ਵਢਾਏ ਵੀ ਨਾਲੋਂ ਨਾਲ ਹੀ ਆ ਕੀ ਟਾਈਮ ਬਸ ਹੋ ਚੁੱਕਾ ਹਨੇਰਾ ਪੈਣ ਵਾਲਾ ਤੇ ਆਪਣਾ ਅਖੀਰਲਾ ਪਤੰਗ ਉੱਡ ਜੀ ਆ ਤੇ ਇੱਕ ਗੁੱਡਾ ਰਹਿ ਗਿਆ ਤੇ ਇੱਕ ਪਤੰਗ ਰਹਿ ਗਈ ਆ ਹੁਣ ਡਾਵਾਂਗੇ ਫਟਾਫਟ ਚੱਲਾਂਗੇ ਤੇ ਗੁੱਡੀਆਂ ਵੀ ਕਾਫੀ ਆਸਮਾਨ 'ਚ ਘੱਟ ਗਈਆਂ ਤੇ ਸ਼ੇਰ ਨੌਜਵਾਨ ਨੇ ਵਢਾਤੀ ਪਤੰਗ ਫਾਈਨਲੀ ਸ਼ੇਰ ਨੌਜਵਾਨ ਨੇ ਵਢਾਤੀ ਆ ਵੱਡੇ ਸ਼ੇਰ ਨੌਜਵਾਨ ਨੇ ਪਤੰਗ ਵਢਾ ਦਿੱਤੀ ਗਈ ਆ ਹੁਣ ਅਖੀਰਲਾ ਗੁੱਡਾ ਰਹਿ ਗਿਆ ਉਹ ਉਡਾਉਂਦੇ ਆ ਫਿਰ ਚੱਲਦੇ ਘਰ ਹਨੇਰਾ ਪੈਣ ਲੱਗਾ ਬਸ ਥੋੜਾ ਜਿਹਾ ਤੇ ਪਿੱਛੇ ਵੇਖੋ ਜਗਮਗ ਜਗਮਗ ਹੋ ਗਈ ਮੇਲੇ ਵਿੱਚ ਸੋ ਜੀ ਫਿਰ ਆ ਸੀ ਅੱਜ ਦਾ ਵਲੋਗ ਜਿੱਥੇ ਆਪਾਂ ਮੇਲੇ ਦੇ ਮੇਲੇ ਦਿਖਾਏ ਗੁਰਦੁਆਰੇ ਦੇ ਦਰਸ਼ਨ ਕੀਤੇ ਤੇ ਪਤੰਗਬਾਜ਼ੀ ਕੀਤੀ ਹੁਣ ਮੈਂ ਘਰ ਆ ਗਿਆ ਵਾਪਸ ਜੇ ਤੇ ਵੀਡੀਓ ਵਧੀਆ ਲੱਗੀ ਆ ਕਹਿਣਾ ਨਹੀਂ ਚਾਹੀਦਾ ਵੈਸੇ ਮੈਨੂੰ ਪੱਕਾ ਉਹ ਕਰਨਾ ਜ਼ਰੂਰ ਚਾਹੀਦਾ ਲਾਈਕ ਕਰਨੀ ਵੀਡੀਓ ਸਬਸਕ੍ਰਾਈਬ ਕਰਨਾ ਮੇਰੇ ਚੈਨਲ ਨੂੰ ਅਤੇ ਖੁਸ਼ੀਆਂ ਭੇਜੋ ਹਾਸੇ ਉਗਣਗੇ ਗੁੱਡ ਬਾਏ ਥੈਂਕਸ